हाँ जी, सत श्री अकाल मेरे प्यारे दोस्तों, स्वागत है तुहाडा साडे प्लेटफॉर्म के उपर। ते अज जिहड़ी साडी क्लास रहूगी वह रहूगी डिवेलपमेंट के फैक्टर, विकास के प्रभाव। असी CDP दी क्लासा स्टार्ट कीतियां होईयां ने, ते CDP किसी भी टीचिंग एग्जाम के लिए बड़ा इंपोर्टेंट आ। सुपरवाइजर के पेपर के लिए भी, PSTET के पेपर के लिए भी, CTET के पेपर के लिए भी। और इन्हें विच्चों जिहड़ी अज असी टॉपिक पढ़न जा रहे हैं, अज असी टॉपिक पढ़न जा रहे हैं हैरेडिटी एंड एनवायरमेंट, जिन्हों असी कहने वंश अते वातावरण। तो यह हैगा कि असी इनू ये चीज़ कहने कि इस टॉपिक दे विच असी पढ़ते जिहड़ा विकास आ, विकास के प्रभाव, कि विकास से साडे विकास विच किहड़ी किहड़ी चीज़ा प्रभाव पाउंदियां ने, साडे डिवेलपमेंट दे विच किहड़ी किहड़ी चीज़ा फैक्टर करदियां ने। तां इन्हां दे उत्ते जिहड़ी है अज असी गल्लबात करांगे। तां इहदे विच इह बकायदा तुहाडे सिलेबस दे विच उन्होंने मैनशन किया होया है कि द फैक्टर ऑफ डिवेलपमेंट हैरिडिटी प्लस एनवायरमेंट। तो इस टॉपिक नू किवें पेपर दे विच क्वेश्चन आउंदे ने, अप्रोच टू पेपर पढ़ांगे। और अपनियां सारियां वीडियो पढ़न दा जिहड़ा सब तो वड्डा रीजन आ वो अप्रोच टू पेपर। वैसे मैं ये चीज़ दसी सी कि CDP मैं जो स्टार्टिंग दे विच भी कराई सी कि CDP जिवें साइकोलॉजी का एक विशा बनी, तो CDP भी अपने आप दे विच बहुत वड्डा विशा है। भलो तुसीं इहदे दी PhD कर लो, पर इहनू CDP नू तुहाडे पेपरां नू एनालाइज करके तुहाडे सामने लैके आउणा, ये एक टीचर का, ये एक अकैडमी का जिहड़ा सब तो वड्डा काम हुंदा। तो इस तरीके अज असी समझांगे कि हैरिडिटी ते एनवायरमेंट किस तरीके नाल एक बच्चे दे विकास दे विच, एक मनुख दे विकास दे विच असर पाउंदा। इस चीज़ नू समझण दे सामने मैं तुहाडे सामने एक तस्वीर लाई आ। ਇਹ ਤਸਵੀਰ ਦੇ ਵਿੱਚ ਇੱਕ ਬਹੁਤ ਪਿਆਰਾ ਜਿਹਾ ਇਨਵਾਇਰਮੈਂਟ ਆ ਜਿਹੜਾ ਤੁਹਾਨੂੰ ਦਿਸ ਰਿਹਾ, ਪਿਆਰਾ ਜਿਹਾ ਇਨਵਾਇਰਮੈਂਟ ਤਾਂ ਦਿਸ ਰਿਹਾ ਹੈ, ਪਰ ਉਹਦੇ ਨਾਲ ਹੀ ਨਾਲ ਮੈਂ ਇਸ ਤਸਵੀਰ ਦੇ ਨਾਲ ਇਹਦੀ ਇੱਕ ਰੈਲੇਵੈਂਟ ਸਾਰਥਕਤਾ ਜਿਹੜੀ ਆ, ਕਿਹਦੀ ਸਾਰਥਕਤਾ, ਹੈਰੀਡਿਟੀ ਦੀ ਅਤੇ ਇਨਵਾਇਰਮੈਂਟ ਦੀ ਤੁਹਾਨੂੰ ਸਮਝਾਊਂਗਾ ਅੱਗੇ ਜਾ ਕੇ। ਚਲੋ ਜਿਹੜਾ ਆਪਣਾ ਤਰੀਕਾ ਬਾਇਲੈਂਗੁਅਲ ਪੜ੍ਹਾਉਣ ਦਾ, ਹਰ ਸਲਾਈਡ ਨੂੰ ਬਾਇਲੈਂਗੁਅਲ ਕਰਨ ਦਾ ਅਤੇ ਇਕੱਲੀ ਇਕੱਲੀ ਗੱਲ ਪੰਜਾਬੀ ਅਤੇ ਅੰਗਰੇਜ਼ੀ 'ਚ ਪੜ੍ਹਾਉਣ ਦੀ, ਉਹ ਤਾਂ ਅੱਗੇ ਰਹੂਗੀ। फर्स्ट चीज यह आ कि जिवें तुसीं आ रुख देख पा रहे हुण, आ रुख आ कोई ऐसी रुख की गल करिए कि रुख च बहुत सोहना प्यारा जिहा बण के साडे सामने आ चुके, कोई भी रुख वेलो आ भी रुख ला लो। तो यह रुख बन दे विच असीं गल करिए कि इहनूं बहुत सोहना चंगा वातावरण मिलिया, आ वेखो इक सूरज की रोशनी मिलती है कुदरत वालों, बहुत सोहना इहनूं वातावरण मिलिया जिहदे करके यह हरा पूरा साडे सामने। पर इवें जे इहदा पिछे असीं गल करिए इक बीज की, जिहनू चंगा बीज मिलिया, जिवें साडे बाबे एक गल्लां करदे ने कि उहो जिहा बीजोगे उहो जिही तुसीं की आ खाओगे, तां इसे तरीके नाल जिहनू चंगा बीज मिलिया तां ही इह चंगा अगे जा के चंगा, पहला बीज चंगा मिलिया फिर वातावरण चंगा मिलिया, दोवें चीज़ां चंगिया मिलन करके ही एडा सोहना रुख बनिया। इसे तरीके नाल ही साडी गल कर लईए, सानू पहला हैरिडिटी दे जिहड़ियां विशेषतावां चंगियां मिलियां, उस तो बाद सारा एनवायरमेंट चंगा मिलेगा तो ही सा चंगा विकास हो चुका। यह गल जी मैं समझा चाहना, समझा यह चाहना है कि एक बीज तो एक वातावरण दोवें एक चीज़ को बदल फुलन के एक चीज़ के विकास के बहुत बड़ा असर विखाते। ये दो चीज़ों असी पढ़ना है, पहला असी जी हैगी जोड़ा बीज आ, यह बीज की हों जरा इन पिछों वंशा तो मिलता है, इनकी विरासत के मिलता है जिन्हों असी हैरिडिटी कहने, तो वातावरण जो असी वातावरण तो आया, सूरज की रोशनी, देखभाल, खाद पानी सारा कुछ वातावरण के आया। हुण यह चीज़ तक मैं छोटी जी समझाती कि विकास के हैरिडिटी तो वातावरण किवें असर होता। हुण अगे असी टॉपिक के उत्ते जाने, टॉपिक के पहला असी हैरिडिटी समझा कि हैरिडिटी चीज़ की असल जिन्हों असी खानदानी भी कह दें, जिन्हों वंशानुक्रम भी कह दें, वंश भी कह दें, ठीक है, वासनिक जी वंश के आधार के कोई चीज़ सानू मिलती। हैरिडिटी का मीनिंग यह आ कि वो लक्षण जिहड़े साडे पुरखियां तो सानू मिले हो, साडे पुरखियां दे चलन का तरीका साडे विच झा दिसे, साडे पुरखियां की शकल जदों साडे साडे विचों झलके,
ਸਾਡੇ ਪੁਰਖਿਆਂ ਦੇ ਬੋਲਣ ਦਾ ਤਰੀਕਾ ਸਾਡੇ ਵਿੱਚੋਂ ਝਲਕੇ, ਸਾਡੀ ਸੁਭਾਅ ਸਾਡੇ ਪੁਰਖਿਆਂ ਦੇ ਵਿੱਚੋਂ ਝਲਕੇ। ਜਿਹੜੀ ਚੀਜ਼ ਅਸੀਂ ਆਪਣੇ ਪੁਰਖਿਆਂ ਦੇ ਵਿੱਚੋਂ, ਆਪਣੇ ਮਾਤਾ ਪਿਤਾ ਦੇ ਵਿੱਚੋਂ, ਆਪਣੇ ਪੇਰੈਂਟਸ ਦੇ ਵਿੱਚੋਂ ਜਦੋਂ ਚੀਜ਼ ਗ੍ਰਹਿਣ ਕਰਦੇ ਹਾਂ ਉਹਨੂੰ ਅਸੀਂ ਹੈਰੀਡਿਟੀ ਕਹਿੰਦੇ ਹਾਂ। ਤੇ ਹੈਰੀਡਿਟੀ ਜਿਹੜੀ ਹੈਗੀ ਆ ਉਹ ਸਾਨੂੰ ਖਾਨਦਾਨੀ ਤੌਰ ਤੇ ਆਪਣੀ ਵਿਰਾਸਤ ਦੇ ਵਿੱਚੋਂ ਮਿਲਦੀ ਆ, ਸਾਡੇ ਜੀਨਸ ਦੇ ਰਾਹੀਂ ਸਾਡੇ ਵਿੱਚ ਆਉਂਦੀ ਆ। ਤੇ ਹੈਰੀਡਿਟੀ ਨੂੰ ਕਦੇ ਵੀ ਚੇਂਜ ਨਹੀਂ ਕੀਤਾ ਜਾ ਸਕਦਾ। ਮੰਨ ਲਓ ਤੁਸੀਂ ਜਦੋਂ ਵੀ ਪੈਦਾ ਹੋ ਜਾਂਦੇ ਜੋ, ਉਸ ਤੋਂ ਬਾਅਦ ਹੈਰੀਡਿਟੀ ਨੂੰ ਚੇਂਜ ਨਹੀਂ ਕੀਤਾ ਜਾ ਸਕਦਾ। ਹਾਂ ਮੰਨ ਲਓ ਜੇ ਅਸੀਂ ਗੱਲ ਕਰੀਏ ਕਿ ਜਿਵੇਂ ਸਾਡੇ ਸਾਡੀ ਹੈਰੀਡਿਟੀ ਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਛੋਟੇ ਕੱਦ, ਮੰਨ ਲਓ ਮੇਰਾ ਇੱਕ ਦੋਸਤ ਸੀ, ਉਹ ਬੜਾ ਹੈਲਥੀ ਸੀ, ਬੜਾ ਤਾਕਤਵਰ ਸੀ। ਤੇ ਮੈਂ ਉਹਨੂੰ ਕਿਹਾ ਕਿ ਤੂੰ ਬੜਾ ਹੈਲਥੀ ਬੜਾ ਤਾਕਤਵਰ ਹੈ ਪਰ ਤੇਰਾ ਕੱਦ ਘੱਟ ਆ। ਉਹ ਕਹਿੰਦਾ ਸਾਡੇ ਉਹ ਆਪਣੀ ਹੈਰੀਡਿਟੀ ਦਾ ਕਹਿੰਦਾ ਸਾਡੇ ਅਸੀਂ 40 ਵਾਲੇ ਜਿੰਨੇ ਵੀ ਸਨ ਸਾਰਿਆਂ ਦਾ ਜਿਹੜਾ ਕੱਦ ਆ ਉਹ ਘੱਟ ਹੀ ਆ। ਤਾਂ ਉਹਨਾਂ ਦੇ ਵਿੱਚ ਜਿਹੜੇ ਕੱਦ ਘੱਟ ਦੀ ਜਿਹੜੇ ਲੱਛਣ ਸੀ ਉਹਦੇ ਉਹ ਹੈਰੀਡਿਟੀ ਤੋਂ ਪ੍ਰਾਪਤ ਕੀਤੇ। ਠੀਕ ਹੈ, ਉਹਨੇ ਬਹੁਤ ਸਾਰੀ ਖੁਰਾਕ ਖਾਧੀ, ਬਹੁਤ ਪ੍ਰੈਕਟਿਸ ਕੀਤੀ, ਉਹਦੇ ਨਾਲ ਥੋੜ੍ਹਾ ਮਾੜਾ ਫਰਕ ਤਾਂ ਪੈ ਜਾਂਦਾ ਹੈ ਪਰ ਹੈਰੀਡਿਟੀ ਨੂੰ ਅਸੀਂ ਚੇਂਜ ਨਹੀਂ ਕਰ ਸਕਦੇ। ਚਲੋ ਮੈਂ ਉਹ ਅੱਗੇ ਜਾ ਕੇ ਚੀਜ਼ਾਂ ਵੀ ਸਮਝਾਊਂਗਾ। ਜਿਹੜੀ ਮੁੱਕਦੀ ਜੀ ਗੱਲ ਆ, ਜਿਹੜੀ ਫਸਟ ਆ ਕਿ ਹੈਰੀਡਿਟੀ ਉਹ ਚੀਜ਼ ਆ ਜਿਹੜੀ ਅਸੀਂ ਆਪਣੇ ਜਿਹੜੇ ਗੁਣ ਜਿਹੜੇ ਲੱਛਣ ਜਾਂ ਗੁਣ ਅਸੀਂ ਆਪਣੇ ਮਾਤਾ ਪਿਤਾ ਤੋਂ, ਆਪਣੇ ਪੁਰਖਿਆਂ ਤੋਂ, ਦਾਦਾ ਦਾਦੀ ਚੋਂ, ਆਪਣੀ ਵਿਰਾਸਤ ਤੋਂ ਗ੍ਰਹਿਣ ਕਰਦੇ ਹਾਂ ਉਹਨੂੰ ਅਸੀਂ ਹੈਰੀਡਿਟੀ ਕਹਿੰਦੇ ਹਾਂ। ਠੀਕ ਹੈ, ਭਾਵੇਂ ਉਹ ਸਾਡੇ ਵਾਲ ਹੋਣ, ਵਾਲਾਂ ਦਾ ਸਟਾਈਲ ਹੋਵੇ, ਸਾਡੇ ਬੋਲਣ ਦਾ ਸਟਾਈਲ ਹੋਵੇ, ਸਾਡੇ ਕੱਦ ਦਾ ਕੱਦ ਹੋਵੇ, ਜੋ ਕੁਛ ਵੀ ਚੀਜ਼, ਭਾਵੇਂ ਉਹ ਚੰਗੀ ਮਾੜੀ ਜੋ ਵੀ ਚੀਜ਼ ਜਿਹੜੀ ਅਸੀਂ ਆਪਣੀ ਪਿੱਛੋਂ ਆਪਦੀ ਵਿਰਾਸਤ ਦੇ ਵਿੱਚੋਂ ਜਿਹੜੀ ਗ੍ਰਹਿਣ ਕੀਤੀ ਉਹ ਹੈਰੀਡਿਟੀ ਦੇ ਵਿੱਚ ਆਏ। ਹੈਰੀਡਿਟੀ ਨੂੰ ਸਮਝਣ ਦੇ ਵਾਸਤੇ ਇੱਕ ਬਾਇਓਲੋਜੀਕਲ ਚੀਜ਼ ਜਿਹੜੀ ਅਸੀਂ ਵਰਤਦੇ ਹਾਂ ਕਿ ਇਹਨੂੰ ਅਸੀਂ ਜਦੋਂ ਹੈਰੀਡਿਟੀ ਨੂੰ ਸਮਝਦੇ ਹਾਂ ਇਹਦੇ ਵਿੱਚ ਅਸੀਂ ਇੱਕ ਚੀਜ਼ ਜਿਹੜੀ ਬਾਇਓਲੋਜੀਕਲ ਚੀਜ਼ ਨੂੰ ਸਮਝਦੇ ਹਾਂ। ਬਾਇਓਲੋਜੀਕਲ ਚੀਜ਼ ਕੀ ਆ ਕਿ ਜਿਹੜੀ ਹੈਰੀਡਿਟੀ ਆ ਇਹਦੇ ਵਿੱਚ ਸਭ ਤੋਂ ਪਹਿਲੀ ਮੇਨ ਚੀਜ਼ ਇਹ ਹੁੰਦੀ ਆ ਕਿ ਅਸੀਂ ਇੱਥੇ ਇੱਕ ਮੇਲ ਦੀ ਗੱਲ ਕਰੀਏ, ਇੱਥੇ ਅਸੀਂ ਇੱਕ ਮੇਲ ਲੈ ਲੈਂਦੇ, ਇੱਕ ਅਸੀਂ ਫੀਮੇਲ ਲੈ ਲੈਂਦੇ, ਅਸੀਂ ਮੇਲ ਤੇ ਫੀਮੇਲ ਲੈ ਲੈਂਦੇ। ਹੁਣ ਮੇਲ ਦੇ ਅੰਦਰ ਇੱਕ ਸਪਰਮ ਜਿਹੜਾ ਮੇਲ ਦੇ ਅੰਦਰ ਇੱਕ ਪਾਇਆ ਜਾਂਦਾ ਤਾਂ ਇੱਕ ਸਪਰਮ ਹੁੰਦਾ, ਤੇ ਇਸੇ ਤਰੀਕੇ ਨਾਲ ਹੀ ਇੱਕ ਫੀਮੇਲ ਦੇ ਅੰਦਰ ਐਗ ਹੁੰਦਾ। ਤਾਂ ਜਦੋਂ ਮੇਲ ਦੇ ਅੰਦਰ ਇੱਕ ਸਪਰਮ ਹੁੰਦਾ, ਫੀਮੇਲ ਦੇ ਵਿੱਚ ਇੱਕ ਐਗ ਹੁੰਦਾ, ਜਦੋਂ ਇਹ ਦੋਵੇਂ ਚੀਜ਼ਾਂ ਆਪਸ ਦੇ ਵਿੱਚ ਰਿਐਕਸ਼ਨ ਕਰਦੀਆਂ ਜਾਂ ਫਰਟੀਲਾਈਜ਼ ਕਰਦੀਆਂ ਨੇ ਆਪਣੇ ਆਪ ਦੇ ਵਿੱਚ, ਤਾਂ ਉਸ ਸਮੇਂ ਇੱਕ ਚੀਜ਼ ਨਿਕਲ ਕੇ ਆਉਂਦੀ ਆ ਤੇ ਉਸ ਚੀਜ਼ ਨੂੰ ਅਸੀਂ ਕੀ ਕਹਿੰਦੇ ਹਾਂ, ਉਹ ਚੀਜ਼ ਨੂੰ ਅਸੀਂ ਜਾਈਗੋਟ ਕਹਿੰਦੇ ਹਾਂ। ਠੀਕ ਹੈ, ਉਸ ਚੀਜ਼ ਨੂੰ ਅਸੀਂ ਕੀ ਕਹਿ ਦਿੰਦੇ ਹਾਂ, ਉਹ ਚੀਜ਼ ਨੂੰ ਅਸੀਂ ਕਹਿ ਦਿੰਦੇ ਹਾਂ ਜਾਈਗੋਟ। ਤਾਂ ਜਦੋਂ ਇਹਦੇ ਵਿੱਚ ਅਸੀਂ ਕੀ ਚੀਜ਼ ਵੇਖੀਏ ਕਿ ਮੇਲ ਦੇ ਵਿੱਚ ਸਪਰਮ ਹੁੰਦਾ, ਇਸੇ ਤਰੀਕੇ ਨਾਲ ਜਿਹੜੀ ਫੀਮੇਲ ਦੇ ਵਿੱਚ ਜਦੋਂ ਇੱਕ ਐਗ ਹੁੰਦਾ, ਤਾਂ ਜਦੋਂ ਇਹ ਆਪਸ ਦੇ ਵਿੱਚ ਰਿਐਕਸ਼ਨ ਕਰਦੇ ਨੇ ਤਾਂ ਉਸ ਸਮੇਂ ਇੱਕ ਜਾਈਗੋਟ ਬਣਦਾ ਤੇ ਜਿਹੜਾ ਜਾਈਗੋਟ ਹੁੰਦਾ। ਠੀਕ ਹੈ ਜੀ, ਇਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ, ਚਲੋ ਅਸੀਂ ਉਹ ਪੜ੍ਹਨਾ ਜਿਹੜਾ ਤੁਹਾਡੇ ਪੇਪਰ ਦੇ ਵਿੱਚ ਆ ਰਿਹਾ, ਇਹਦੇ ਨਾਲ ਨਾਲ ਮੈਂ ਅਪਰੋਚ ਟੂ ਪੇਪਰ ਲੈ ਕੇ ਜਾਊਂਗਾ ਕਿ ਅਸੀਂ ਦੇਖਣਾ ਕਿ ਹੈਰੀਡਿਟੀ ਬਣ ਕਿਵੇਂ ਪਾ ਰਹੀ। ਤਾਂ ਉਹ ਜਾਈਗੋਟ ਦੇ ਵਿੱਚ ਇੱਕ ਚੀਜ਼ ਹੁੰਦੀ ਕ੍ਰੋਮੋਸੋਮ, ਉਹ ਜਾਈਗੋਟ ਦੇ ਵਿੱਚ ਹੀ ਇੱਕ ਚੀਜ਼ ਅਸੀਂ ਦੇਖਦੇ ਹਾਂ ਕਿ ਜਾਈਗੋਟ ਦੇ ਵਿੱਚ ਇੱਕ ਚੀਜ਼ ਅਸੀਂ ਦੇਖਦੇ ਹਾਂ ਉਹ ਪਾਈ ਜਾਂਦੀ ਆ ਕ੍ਰੋਮੋਸੋਮ। ਤਾਂ ਜਾਈਗੋਟ ਦੇ ਵਿੱਚ ਕੀ ਪਾਇਆ ਜਾਂਦਾ, ਕ੍ਰੋਮੋਸੋਮ ਪਾਇਆ ਜਾਂਦਾ, ਕ੍ਰੋਮੋਸੋਮ। ਤੇ ਇਹ ਕ੍ਰੋਮੋਸੋਮ ਦੇ ਵਿੱਚੋਂ ਅੱਗੇ ਜਾ ਕੇ ਜੀਨਸ ਨਿਕਲਦਾ ਤੇ ਜੀਨਸ ਤੋਂ ਬਾਅਦ ਹੀ ਅੱਗੇ ਜਾ ਕੇ ਜਿਹੜੀ ਆ ਉਹ ਹੈਰੀਡਿਟੀ ਨਿਕਲਦੀ ਆ, ਉਹ ਲੱਛਣ ਜਿਹੜੇ ਨੇ ਉਹ ਸਾਡੇ ਵਿੱਚ ਦੇਖਣ ਨੂੰ ਮਿਲਦੇ। ਹੁਣ ਅਸੀਂ ਇੱਥੋਂ ਤੱਕ ਗੱਲ ਕਰੀਏ ਕਿ ਜਿਹੜਾ ਜਾਈਗੋਟ ਦੇ ਵਿੱਚ ਕ੍ਰੋਮੋਸੋਮਸ ਪਾਏ ਜਾਂਦੇ, ਕ੍ਰੋਮੋਸੋਮ ਪਾਏ ਜਾਂਦੇ, ਤਾਂ ਕ੍ਰੋਮੋਸੋਮ ਦੀ ਜਿਹੜੀ ਗਿਣਤੀ ਹੁੰਦੀ ਆ ਟੋਟਲ, ਜਿਹੜੀ ਅਸੀਂ ਗੱਲ ਕਰੀਏ ਕ੍ਰੋਮੋਸੋਮ 46, ਇਹਨਾਂ ਦੀ ਟੋਟਲ ਗਿਣਤੀ ਹੁੰਦੀ ਆ, 46 ਹੁੰਦੇ ਆ ਕ੍ਰੋਮੋਸੋਮ ਨੂੰ ਅਸੀਂ ਜੇ ਪੰਜਾਬੀ ਦੇ ਵਿੱਚ, ਵੈਸੇ ਮੈਂ ਕਹਿੰਦਾ ਇਹ ਚੀਜ਼ਾਂ ਸਾਰੀਆਂ ਜਾਈਗੋਟ ਕ੍ਰੋਮੋਸੋਮ ਇਹਨਾਂ ਨੂੰ ਅੰਗਰੇਜ਼ੀ ਦੇ ਵਿੱਚ ਹੀ ਯਾਦ ਕਰਨ ਦੀ ਗੱਲ ਰੱਖੋ, ਪੰਜਾਬੀ ਦੇ ਵਿੱਚ ਇਹ ਚੀਜ਼ ਨੂੰ ਤੁਸੀਂ ਯਾਦ ਕਰਨ ਵਾਲੇ ਪਾਸੇ ਜਾਓ ਹੀ ਨਾ। ਤਾਂ ਵੈਸੇ ਮੈਂ ਫਿਰ ਵੀ ਨਾਲ ਨਾਲ ਚਲੋ ਤੁਸੀਂ ਤੁਹਾਡੀ ਜਾਈਗੋਟ ਵੱਲੋਂ ਲਈ ਮੈਂ ਪੰਜਾਬੀ ਵਰਜਨ ਵੀ ਨਾਲ ਨਾਲ ਲਿਖ ਦਿੰਦਾ। ਇਹ ਜਿਹੜਾ ਕ੍ਰੋਮੋਸੋਮ ਆ ਇਹਨੂੰ ਕ੍ਰੋਮੋਸੋਮ ਨੂੰ ਅਸੀਂ ਪੰਜਾਬੀ ਦੇ ਵਿੱਚ ਗੁਣ ਸੂਤਰ ਕਹਿੰਦੇ ਹਾਂ, ਪੰਜਾਬੀ ਦੇ ਵਿੱਚ ਇਹਨੂੰ ਅਸੀਂ ਕੀ ਕਹਿ ਦਿੰਦੇ ਹਾਂ ਗੁਣ ਸੂਤਰ ਕਹਿ ਦਿੰਦੇ। ਇਹਨਾਂ ਦੀ ਗਿਣਤੀ 46 ਹੁੰਦੀ ਹੈ ਟੋਟਲ। ਜਦੋਂ ਅਸੀਂ ਕ੍ਰੋਮੋਸੋਮ ਦੀ ਗੱਲ ਕਰੀਏ ਜਾਂ ਗੁਣ ਸੂਤਰ ਦੀ ਗੱਲ ਕਰੀਏ, ਇਹ ਗੁਣ ਸੂਤਰ ਹੋ ਗਏ, ਇਹਨਾਂ ਦੀ ਗਿਣਤੀ ਕਿੰਨੀ ਹੁੰਦੀ ਆ, 46 ਹੁੰਦੀ ਆ।
पर ये होंगे जोड़े च ने पेयर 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 के विच होंगे ने ते जां ये किंदे विच होंगे ने जोड़े के विच होंगे ने ता ये जोड़े के विच होण करके जिहड़े इन्हां दे जोड़े किन्ने ने वो 23 जोड़े ने टोटल ता वो 23 जोड़ियां तों बाद किवें असी एक लिंग जेंडर आधारित होंदा है किवें एक साडे शरीर दे विच लक्षण आउंदे ने वो चीज़ां नूं असीं समझदे हां। पहला आपां इत्थे की समझिया आराम दे नाल असीं एक मेल ते एक फीमेल इन्हां दे मिलाप दे नाल ही बच्चा पैदा हुंदा। जदों इन्हां दे मिलाप दे नाल बच्चा एक पैदा होगा तां फिर इन्हां दे लक्षण इन्हां दीआं जिहड़े इन्हां दे लक्षण ने इन्हां दीआं विशेषतावां साडे विच आउणगीआं। ये मिलाप किस तरह हुंदा है इहदी बायोलॉजिकल स्टडी की हुंदी आ असीं इहदे उत्ते जिहड़ा है उह असीं विचार कर रहे हैं। असीं एक मेल लिया एक फीमेल लिया मेल जो संपर्क होंगे फीमेल दे विच एग होंगी है आपके रिएक्शन करने दे विच जीगोट बन जाता है। जाइगोट दे विचों क्रोमोसोम होंगे क्रोमोसोम की गिनती टोटल 46 होंगी है जोड़े दे विच इनकी गिनती जी 23 होंगी है। ये चीज़ इतने मैं इस तरीके लाऊंगा इस स्लाइड को जो तुम स्क्रीनशॉट मारना स्क्रीनशॉट इन तुम मार सकते हो। इस तो बाद जो असी फिर अगे जाके एक मैं स्लाइड नवी लै लेना नवी स्लाइड के फिर मैं उस तरीके फिर असी इतने मैं मेल लै लेना तो इतने फिर मैं दोबारा दूजे पास फीमेल लै लेना मेल तो फीमेल मैं जो लै ले दोवे पास तो जोड़ा मेल से ये एक चीज़ ध्यान देखो आ मेल हो गया आ की चीज़ होगी फीमेल हो गया। आप हम गल करिए कि इन क्रोमोसोम की असं गल कर रहे कि गल कर रहे असी गल कर रहे क्रोमोसोम की क्रोमोसोम जिहड़े हैगे ने क्रोमोसोम तो क्रोमोसोम दे विच असी गल करिए मेल दे विच तां मेल दे विच भी क्रोमोसोम किन्ने पाए जाते हैं 46 तो इस तरीके ही फीमेल दे विच किन्ने क्रोमोसोम पाए जाते हैं 46। ये क्रोमोसोम नूं असी जोड़ियां दे विच गल करिए जोड़ियां दे विच किन्ने ने ये जोड़ियां दे विच हैगे ने 23 तो इस तरीके ही क्रोमोसोम जिहड़े जोड़ियां दे विच जिहड़े हैगे ने वो किन्ने ने 23 और आ पेपर दे विच क्वेश्चन सीटेट दे विच पुछिया जा चुका कि गुण सूत्रां जोड़े दे विच गुण सूत्र किन्ने होणगे पेयर्स दे विच जिहड़े क्रोमोसोम ने किन्ने होणगे पेयर्स दे विच होणगे 23 टोटल होणगे 46 क्योंकि जोड़े दे विच हुण इन्नी गल वैसे अज तक मैं गल किया कि मैं हुण फिर थोड़ा जिहा लैवल अगे लैके चलिया सीटेट ते पीटेट दे विच अज तक क्वेश्चन सिर्फ इत्थों तक ही आया है। क्वेश्चन की आया होया है कि जिहड़ा क्रोमोसोम ने जिहड़े ये टोटल इन्हां दी गिनती किन्नी 46 इहदे जोड़े दी गिनती किन्नी आ 23 अद्ध हो गई ना जोड़े जो दो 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 दा इक इक जोड़ा आउंदा है वह मैं चलो ज़्यादा की जितों चीज़ गल हुण ये जोड़ियां दे विचों ही अगों असी चीज़ वेखो ये जोड़ियां नूं असी आ 23 जोड़े ने इन्हां नूं भी दो भागां च वंडदे ने एक जोड़ा एक पासे हो जांदा 22 जोड़े एक पासे हो जांदे कहिण दा मतलब 22 जोड़ियां दा कहिण दा मतलब 44 क्रोमोसोम किन्ने 44 क्रोमोसोम एक पासे आ जांदे ने आ जोड़ा है जोड़े दे विच दो क्रोमोसोम होणगे वो एक पासे आ जांदे सेम इस तरीके इस तरीके फीमेल वल जाइए तो इधर भी 22 क्रोमोसोम एक पासे हो जांदे ने एक एक पासे हो जांदे जिहड़े आ चलो मैं एक बार इहनूं रेज कर देना मैं बाद दे विच चीज़ समझा दूंगा। हुण आ क्रोमोसोम जिहड़े हो गए इहनूं असीं की लिख देने एक्स एक्स हुण जिहड़ा आ हैगा इहनूं असीं की लिख देने एक्स वाई इस तरीके आ क्रोमोसोम नूं असीं की लिख दिंदे आ एक्स एक्स आ क्रोमोसोम नूं की लिख दिंदे आ एक्स वाई इन्नी गल समझ लग गई। हुण असीं की वेख्या कि क्रोमोसोम दे जोड़े 23 ने 22 एक पासे कढ लिया एक पासे कढ लिया 22 एक पासे कढ दे एक एक पासे कढ लिया जिहड़े आ 22 क्रोमोसोम हुंदे ने इह सेम हुंदे ने इह की हुंदे ने सेम सेम मतलब इह इक्को जिहे हुंदे ने इह इधर भी की हुंदे ने सेम हुंदे ने ये की होंगे ने सेम तो आ जे आ एक क्रोमोसोम यह की होंगे ऑड इधर भी की हो गया है ऑड यह अलग होंगे हूँ ताे तो पेपर के क्वेश्चन पूछा जाए ठीक है जी ठीक है सॉरी तो एक चीज़ होर आ जे ताे तो पेपर के क्वेश्चन पूछा जाए सॉरी एक आ थोड़ी जी गलती हो गई एक्स एक्स ही होंगे ठीक है ये तुम थोड़े देखो तो हूँ ताे तो क्वेश्चन पूछा जाए क्वेश्चन की पूछा जाए कि किन्ने क्रोमोसोम सेम होंगे ने 22 जोड़िया के वैसे क्रोमोसोम किन्ने से हो गए जे पूछ क्रोमोसोम किन्ने किन्ने सेम होंगे 44 जोड़िया के किन्ने किन्ने सेम होंगे ने
जोड़े किन्ने सेम दे बाई। इस तरीके क्रोमोसोम जिहड़े हैगे ने वैसे किन्ने सेम होणगे 44, जोड़े दे विच किन्ने होणगे 22। जे पुछण किन्ने क्रोमोसोम ऑड हुंदे ने तां क्रोमोसोम ऑड तां होणगे 2 ते किन्ने जोड़े 1 जोड़ा। ये गल समझ लग गई, इन्नी गल समझ लग गई। असी एक्स एक्स ही आ क्योंकि जिहड़ा वाई आ उह फीमेल दे विच नहीं हुंदा। हुण जदों असी गल करिए कि इधरों आ जिहड़ा क्रोमोसोम आ आ एक्स इधरों आवे ते इस तरीके नाल असी इधरों आ एक्स की गल करिए, जदों ये एक्स ते एक्स आपस दे विच आ जाणगे तां जदों एक्स एक्स आ जावे तां उदों की हुंदा है, उदों गर्ल हुंदी है, कुड़ी हुंदी आ। ते जदों इत्थों वाई आवे ते इधरों तां उहनी एक्स आ, ते जदों इधरों वाई आवे ते इधरों एक्स आवे उदों की हुंदा है, बॉय हुंदा है। हुण दो गल्लां, गर्ल होने वास्ते की होना चाहिए एक्स एक्स, बॉय वास्ते की होना चाहिए एक्स वाई। ਤਾਂ ਗਰਲ ਵਾਸਤੇ ਐਕਸ ਐਕਸ ਤੇ ਬੁਆਏ ਵਾਸਤੇ ਕੀ ਹੁੰਦਾ ਐਕਸ ਵਾਈ। ਆਹ ਸਿੰਪਲ ਕੁਐਸਚਨ ਪੇਪਰ ਦੇ ਵਿੱਚ ਬੜੀ ਵਾਰੀ ਪੁੱਛਿਆ ਗਿਆ ਹੈ ਕਿ ਕਿਹੜੇ ਗੁਣ ਸੂਤਰ ਕਿਹੜੇ ਕ੍ਰੋਮੋਸੋਮ ਬੁਆਇਸ ਬੁਆਇਸ ਦੇ ਲਈ ਹੁੰਦੇ ਨੇ, ਤਾਂ ਉਹ ਕਿਹੜੇ ਕਿਹੜੇ ਹੁੰਦੇ ਨੇ ਐਕਸ ਵਾਈ। ਕਿਹੜੇ ਕ੍ਰੋਮੋਸੋਮ ਔਰਤ ਲਈ ਹੁੰਦੇ ਨੇ, ਗਰਲ ਲਈ ਹੁੰਦੇ, ਕੁੜੀ ਲਈ ਹੁੰਦੇ, ਉਹ ਐਕਸ ਐਕਸ ਲਈ। ਹੁਣ ਅਗਲੀ ਗੱਲ, ਹੁਣ ਲਿੰਗ ਨਿਰਧਾਰਤ ਕਿਹੜੇ ਕ੍ਰੋਮੋਸੋਮ ਕਰ ਰਹੇ ਨੇ ਆਹ ਜਿਹੜੇ, ਤਾਂ ਅਗਲੀ ਗੱਲ ਕਿ ਇਸ ਕਰਕੇ ਫਿਰ लिंग लड़का होगा कि कुड़ी होगी, गर्ल होगा बॉय होगा, तो यह किन्ने क्रोमोसोम निर्धारित करेंगे, ये करेंगे मेल। तो फिर असल दे विच मुंडा ते कुड़ी तय कौन कर रहा है, मेल कर रहा है। तो अपने समाज दे विच जे कुड़ी पैदा हो ही जाए मुंडा ना पैदा हो, कसूरवाद किनू मनेगा, कुड़िया। साइंटिफिक तरीके बायोलॉजिकल तरीके जे घर दे विच कुड़ियां हो रही ने उनके पिछे जो कुड़ी मुंडे का जो साल्ट जो सैल आ जो क्रोमोसोम वह मेल के होंगे, तो लिंग निर्धारित मेल ने करना है। तो इस करके असी वेखो साडा समाज पैट्रीआर्कल समाज पितर सत्ता समाज कि माड़ा है, माड़ा कुड़ियों कही जाता। ठीक है जी, तो ये जे तुसी कसूरवाद मनना है तो तुसी मुंडे नूं मन्नो। पहली गल समझ लग गई। हुण ये चीज पेपर दे विच पुछी जा चुकी है कि बॉयस लई क्रोमोसोम किहड़े वरते जांदे ने, कुड़ियां लई क्रोमोसोम किहड़े वरते जांदे। हुण अगली गल दे विच आ जाइए, हुण अगले दे विच आ जाइए, जिहड़े आ सेम क्रोमोसोम ने ये एक बार रीड दे पेपर दे विच क्वेश्चन पुछिया गया सी। जदों असीं गल करिए क्योंकि सब तो औखा जे पेपर आउंदा उह रीड दे एच टेट दा आउंदा है, सी टेट ते पी टेट दा बड़ा सौखा आउंदा है, पर असीं उह सौखियां ते नहीं रहना। मैं वार वार कह रहा, वार वार कह रहा, पेपर का लैवल आ दिन प्रति दिन प्रति दिन प्रति बढ़ रहा है। आ पिछे मास्टर ग्रेड का पेपर वेखो की हाल होए, बच्चे वो जिहड़ी स्वर्ण दियां बुकां तो 21st सेंचुरी दियां बुकां तो, सॉरी मैं इस प्लेटफॉर्म के उत्ते उन्हां पब्लीकेशनां का नाम नहीं लैना चाहता सी क्योंकि कुछ पब्लीकेशन वाले मेरे दोस्त ने, पर उन्हां तो रट्टे ला रहे सी जदों मास्टर ग्रेड के पेपर के गए उत्थे हवा निकल गई। हुण सानू भी कई फोन आउंदे आ, सर पी एस टैट की बुक कि पढ़ीए, सैको की बुक कि पढ़ीए। मैं तुम्हें तो कहता मार्केट तो जाके पी एस टैट की बुक लाओ, किसी मर्जी कंपनी की लाओ, तुम ले आती कल क्वेश्चन सैट ना बैठा, तुम साढ़े ना लड़ना है। इस करके असी कहने कि जो साडा प्लेटफॉर्म है, खुद अध्ययन करो। अध्ययन करने के दो तरीके होंगे ने, एक बार मैं एक ऑफलाइन क्लास लै रहा, एक बच्चे ने सवाल किया, सवाल किया सर वह पढ़ाओ जो पेपर के आऊगा, मैं क्या उ आऊगा, वह कहता किवें। मैं दो चीज़ा होंदिया ने, तो साड़ी बोर्ड न सैटिंग हो, पुराने पेपर वेखो। असी पुराने पेपर वेखते हैं, जो बहुत सारे पुराने पेपर एनालाइज करते हैं फिर असी सामने मटीरियल लैके आए, साडा जिन्ना भी कंटेंट आने पेपर एनालाइज करके सामने पेश किया गया। हुण अगला क्वेश्चन रीड के पूछा गया, जेडे सेम क्रोमोसोम होंगे ने इन्हों की कहने, इन ऑटोसोम कहने, इन्हों असं की कह दें आटोसोम। हुण तुसीं फिर एक तुहाडा रौला, किहड़ा रौला, पंजाबी वर्जन का सेम क्रोमोसोम असं की कह दें आटोसोम। मैं आना ऐ करो जे तुहानूं ज्यादा प्रॉब्लम आ, ठीक है जी, इहनूं दूजी इहनूं लिखण दे विच ते इहदा इहो चीज़ पंजाबी वर्जन इहदा बस आ ही हो सकदा आटोसोम, बस होर इहदा कोई पंजाबी वर्जन नहीं गा। और अगली बारी जे तुहाडे तो पेपर के क्वेश्चन पूछ लिया जाए कि जो सेम सी बाई
ਉਹਨੂੰ ਤਾਂ ਅਸੀਂ ਆਟੋ ਸੋਮ ਕਹਿ ਦਿੱਤਾ ਤੇ ਜਿਹੜਾ ਇੱਕ ਲੱਗ ਸੀ ਇਹਨੂੰ ਅਸੀਂ ਕੀ ਕਵਾਂਗੇ ਇਹਨੂੰ ਅਸੀਂ ਕਵਾਂਗੇ ਸੈਕਸ ਕ੍ਰੋਮੋਸੋਮ ਹੁਣ ਪੇਪਰ ਦੇ ਵਿੱਚ ਕੁਸਚਨ ਪੁੱਛ ਲਿਆ ਜਾਵੇ ਜਿਹੜਾ ਇੱਕ ਔਡ ਆ ਜਿਹੜਾ ਐਕਸ ਵਾਈ ਆ ਉਸ ਕ੍ਰੋਮੋਸੋਮ ਨੂੰ ਕੀ ਕਵਾਂਗੇ ਸੈਕਸ ਕ੍ਰੋਮੋਸੋਮ ਕਿਉਂਕਿ ਇਹ ਸਾਡਾ ਸੈਕਸ ਨਿਰਧਾਰਿਤ ਕਰ ਰਿਹਾ ਹੈ ਇਹ ਸਾਡਾ ਜੈਂਡਰ ਨਿਰਧਾਰਿਤ ਕਰ ਰਿਹਾ ਹੈ ਕਿ ਬੰਦਾ ਹੈ ਔਰ ਕਿ ਇਹ ਬੰਦਾ ਕਿ ਔਰਤ ਆ ਇਹ ਕੁੜੀ ਕਿ ਮੁੰਡਾ ਹੈ ਇਹ ਤਾਂ ਇਹ ਚੀਜ਼ ਇਹ ਤਾਂ ਇਹ ਚੀਜ਼ ਦੱਸ ਰਿਹਾ ਹੁਣ ਇੰਨੀ ਚੀਜ਼ ਆ ਜਿਹੜੀ ਉਹ ਤੁਸੀਂ ਸਮਝ ਚੁੱਕੇ ਹੋ ਬੜੇ ਪਿਆਰੇ ਜਿਹੇ ਤਰੀਕੇ ਨਾਲ ਚੀਜ਼ਾਂ ਸਮਝ ਚੁੱਕੇ ਹੋ ਹੁਣ ਅਗਾਂਹ ਚੱਲੀਏ ਅਸੀਂ ਹੁਣ ਅਗਾਂਹ ਇਹਦੇ ਵਿੱਚ ਜਿਹੜਾ ਪੁਆਇੰਟ ਆ ਇਸੇ ਤਰ੍ਹਾਂ ਹੀ ਆ ਸੇਮ ਚੀਜ਼ਾਂ ਮੈਂ ਸਮਝਾਤੀਆਂ ਬੁਆਏ ਲੜਕਾ ਵੀ ਸਾਡੇ ਸਾਹਮਣੇ ਹੋ ਗਿਆ ਹੁਣ ਪੇਪਰ ਦੇ ਵਿੱਚ ਕੁਸਚਨ ਅੱਜ ਤੱਕ ਕੀ ਆਏ ਤਾਂ ਉਸੇ ਤਰੀਕੇ ਨਾਲ ਅਸੀਂ ਮੈਂ ਨਵੀਂ ਸਲਾਈਡ ਫਿਰ ਲੈ ਰਿਹਾ ਸਲਾਈਡਾਂ ਮੈਂ ਰੱਖ ਰਿਹਾ ਸਕਰੀਨਸ਼ੋਟ ਮਾਰਨਾ ਸਕਰੀਨਸ਼ੋਟ ਮਾਰ ਸਕਦੇ ਹੋ ਤੇ ਜੇ ਮੈਂ ਇਹਦੀ PDF ਆ ਉਹ ਵੀ ਗਰੁੱਪ ਦੇ ਵਿੱਚ ਸ਼ੇਅਰ ਕਰਦਾ ਗਾ ਹੁਣ ਅਗਲੀ ਚੀਜ਼ ਆ ਨਵੀਂ ਸਲਾਈਡ ਦੇ ਵਿੱਚ ਵੇਖੋ ਹੁਣ ਅਗਲੀ ਚੀਜ਼ ਸਲਾਈਡ ਇਸ ਦੇ ਵਿੱਚ ਕੀ ਵੇਖਣਾ ਕਿ ਅਪਰੋਚ ਟੂ ਪੇਪਰ ਪੇਪਰ ਦੇ ਵਿੱਚ ਪਹਿਲਾ ਮੇਰੇ ਪਿਆਰੇ ਬੱਚੇ ਉਹ ਕੁਸਚਨ ਕੀ ਆਉਂਦਾ ਉਹ ਕੁਸਚਨ ਆਉਂਦਾ ਇਹ ਆਉਂਦਾ ਕਿ ਜਿਹੜਾ ਕ੍ਰੋਮੋਸੋਮ ਆ ਕੁਸਚਨ ਮੇਰੇ ਪਿਆਰੇ ਬੱਚੇ ਉਹ ਕੀ ਆਉਂਦਾ ਜਿਹੜਾ ਕ੍ਰੋਮੋਸੋਮ ਆ ਤਾਂ ਕ੍ਰੋਮੋਸੋਮ ਦੀ ਗਿਣਤੀ ਕਿੰਨੀ ਆ ਉਹ 46 ਆ ਇਹ ਗੁਣ ਸੂਤਰ ਦੀ ਇਹਨੂੰ ਪੰਜਾਬੀ ਦੇ ਵਿੱਚ ਕੀ ਲਿਖ ਦਿੰਦੇ ਹਾਂ ਅਸੀਂ ਗੁਣ ਸੂਤਰ ਲਿਖ ਦਿੰਦੇ ਹਾਂ ਤੇ ਗੁਣ ਸੂਤਰ ਦੀ ਜਿਹੜੀ ਗਿਣਤੀ ਆ ਉਹ ਕਿੰਨੀ ਆ 46 ਤੇ ਇਹਦੇ ਜੋੜਿਆਂ ਦੀ ਗਿਣਤੀ ਜੇ ਤੁਹਾਡੇ ਤੋਂ ਪੁੱਛ ਲਵੇ ਕਿੰਨੇ ਪੇਅਰ ਨੇ ਕਿੰਨੇ ਜੋੜੇ ਨੇ ਤੇ ਤੁਸੀਂ ਕੀ ਕਹੋਗੇ ਜੋੜੇ ਕਿੰਨੇ ਆ ਤੇ ਆ ਪੇਪਰ ਦੇ ਵਿੱਚ ਕੁਸਚਨ ਪੁੱਛਿਆ ਜਾ ਚੁੱਕਿਆ ਇਹ ਦੋਵਾਂ ਦੇ ਵਿੱਚ ਫਰਕ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ ਦੂਜਾ ਪੁਆਇੰਟ ਮੇਰੇ ਪਿਆਰੇ ਬੱਚਿਓ ਅਜੇ ਇੱਥੇ ਚੀਜ਼ ਖਤਮ ਨਹੀਂ ਕਰਨੀ ਅਸੀਂ ਹਜੇ ਮੁੱਕਿਆ ਨਹੀਂ ਕੰਮ ਹਜੇ ਤਾਂ ਅੱਗੇ ਆ ਦੂਜੀ ਗੱਲ ਜੇ ਤੁਹਾਡੇ ਤੋਂ ਪੁੱਛ ਲੈਣ ਸੇਮ ਕ੍ਰੋਮੋਸੋਮ ਪੁੱਛ ਲੈਣ ਤੁਹਾਡੇ ਤੋਂ ਤਾਂ ਤੁਸੀਂ ਸੇਮ ਕ੍ਰੋਮੋਸੋਮ ਕਿੰਨੇ ਕਹੋਗੇ ਆਹ ਪੇਪਰ ਦੇ ਵਿੱਚ ਪੁੱਛੇ ਹੋਏ ਕੁਸਚਨ ਨੇ ਤਾਂ ਪ੍ਰੇਮ ਕ੍ਰੋਮੋਸੋਮ ਕਿੰਨੇ ਨੇ 44 ਜੇ ਇਹਦੇ ਜੋੜੇ ਪੁੱਛ ਲੈਣ ਜੋੜੇ ਕਿੰਨੇ ਨੇ 22 ਤੇ ਜੇ ਇਹਦਾ ਨਾਂ ਪੁੱਛ ਲੈਣ ਤੇ ਨਾਂ ਕੀ ਕਹਾਂਗੇ ਅਸੀਂ ਆਟੋਸੋਮ ਵੈਰੀ ਗੁੱਡ ਤੇ ਤੀਜਾ ਪੁਆਇੰਟ ਮੇਰੇ ਪਿਆਰੇ ਬੱਚਿਓ ਹੁਣ ਤੀਜਾ ਪੁਆਇੰਟ ਕੀ ਆ ਤੀਜਾ ਪੁੱਛਣ ਜਿਹੜਾ ਔਡ ਆ ਇੱਕ ਅਸੀਂ ਔਡ ਕ੍ਰੋਮੋਸੋਮ ਵੀ ਪੜ੍ਹ ਕੇ ਆਏ ਸੀ ਤੇ ਔਡ ਕ੍ਰੋਮੋਸੋਮ ਕਿੰਨੇ ਆ ਜੇ ਤਾਂ ਔਡ ਕ੍ਰੋਮੋਸੋਮ ਦਾ ਕੁਸਚਨ ਪੁੱਛ ਲੈਣ ਤਾਂ ਤੁਸੀਂ ਕੀ ਕਹਿਣਾ ਦੋ ਜੇ ਇਹਦੇ ਜੋੜੇ ਪੁੱਛ ਲੈਣ ਕਿ ਇਹ ਕਿੰਨੇ ਜੋੜੇ ਦੇ ਵਿੱਚ ਆ ਇੱਕੋ ਜੋੜਾ ਹੀ ਹੈ ਤੇ ਇਹਨੂੰ ਅਸੀਂ ਕੀ ਕਹਿੰਦੇ ਹਾਂ ਸੈਕਸ ਕ੍ਰੋਮੋਸੋਮ ਇਹ 3 ਪੁਆਇੰਟ ਚੌਥਾ ਪੁਆਇੰਟ ਜਿਹੜਾ ਪੇਪਰ ਦੇ ਵਿੱਚ ਪੁੱਛਿਆ ਜਾ ਚੁੱਕਿਆ ਹੈ ਉਹ ਕੁਸਚਨ ਪੇਪਰ ਦੇ ਵਿੱਚ ਕੀ ਪੁੱਛਿਆ ਜਾਂਦਾ ਹੈ ਉਹ ਮੇਰੇ ਪਿਆਰੇ ਬੱਚਿਓ ਇਹ ਪੁੱਛਿਆ ਜਾਂਦਾ ਹੈ ਕਿ ਜਿਹੜੀ ਗਰਲ ਆ ਬੇਬੀ ਉਹ ਗਰਲ ਆ ਜਿਹੜੀ ਉਹ ਕੁੜੀ ਆ ਉਹ ਕਿਹੜੇ ਕ੍ਰੋਮੋਸੋਮ ਦੇ ਨਾਲ ਹੁੰਦੀ ਆ ਤਾਂ ਕੁੜੀ XX ਦੇ ਨਾਲ ਹੁੰਦੀ ਆ ਤਾਂ ਜਿਹੜਾ ਮੁੰਡਾ ਹੈ ਠੀਕ ਹੈ ਜਿਹੜਾ ਸ਼ਰਾਰਤੀ ਪਰਸਨ ਆ ਮੁੰਡਾ ਜਿਹੜਾ ਬੜਾ ਸ਼ਰਾਰਤੀ ਠੀਕ ਹੈ ਬੁਆਏ ਇਹ ਕਿਵੇਂ ਹੁੰਦਾ ਹੈ ਉਹ ਇਹ ਹੁੰਦਾ ਹੈ XY ਦੇ ਨਾਲ ਠੀਕ ਹੈ ਜੀ ਇੱਥੋਂ ਤੱਕ ਗੱਲ ਸਮਝ ਲੱਗ ਗਈ ਇਸੇ ਤਰੀਕੇ ਨਾਲ ਪੇਪਰ ਦੇ ਵਿੱਚ ਕੁਸਚਨ ਆਉਂਦੇ ਨੇ ਔਰ ਇੱਕ ਚੀਜ਼ ਹੋਰ ਰਹਿ ਗਈ ਸੀ ਉਹ ਮੈਂ ਫਿਰ ਆ ਪਿੱਛੇ ਰੇਜ ਨਹੀਂ ਕੀਤੀ ਹੁਣ ਆਹ ਕ੍ਰੋਮੋਸੋਮ ਜਿਹੜੇ ਹੈਗਾ ਇਹ ਕ੍ਰੋਮੋਸੋਮ ਇਹ ਤਾਂ ਕੀ ਕਰ ਰਿਹਾ ਹੈ ਲਿੰਗ ਨਿਰਧਾਰਤ ਕਰ ਰਿਹਾ ਕੀ ਕਰ ਰਿਹਾ ਹੈ ਲਿੰਗ ਦਾ ਨਿਰਧਾਰਤ ਕਰ ਰਿਹਾ ਤੇ ਜਿਹੜਾ ਆਹ ਕ੍ਰੋਮੋਸੋਮ ਆ ਇਹ ਕੀ ਕਰ ਰਿਹਾ ਇਹ ਸਾਡੇ ਸਰੀਰ ਦੀ ਸਿਰਚਨਾ ਕਰ ਰਿਹਾ ਕਿਹਦੀ ਸਿਰਚਨਾ ਕਰ ਰਿਹਾ ਸਰੀਰ ਦੀ ਸਿਰਚਨਾ ਕਰ ਰਿਹਾ ਹੈ ਇਹਨੂੰ ਮੈਂ ਅੰਗਰੇਜ਼ੀ ਦੇ ਵਿੱਚ ਲਿਖਾਂ ਫਿਜ਼ੀਕਲ ਸਟਰਕਚਰ ਕਰ ਰਿਹਾ ਉਹ ਕਿਵੇਂ ਆਹ ਵੇਖੋ ਚੀਜ਼ ਨੂੰ ਹੋਰ ਸਮਝਣ ਦੀ ਕੋਸ਼ਿਸ਼ ਕਰੀਏ ਆਪਾਂ ਠੀਕ ਹੈ ਜੀ ਇਸ ਚੀਜ਼ ਨੂੰ ਅਸੀਂ ਹੋਰ ਸਮਝਣ ਦੀ ਕੋਸ਼ਿਸ਼ ਕਰੀਏ ਇਹ ਕੀ ਕਰ ਰਿਹਾ ਸਰੀਰ ਦੀ ਸਟਰਕਚਰ ਕਰ ਰਿਹਾ ਤਾਂ ਸਰੀਰ ਦਾ ਸਟਰਕਚਰ ਮੀਨਿੰਗ ਕੀ ਸਾਡੀ ਹਾਈਟ ਕੌਣ ਤੈਅ ਕਰਦਾ ਹੈ ਇਹ ਕ੍ਰੋਮੋਸੋਮ ਸੇਮ ਕ੍ਰੋਮੋਸੋਮ ਤੈਅ ਕਰਦਾ ਸਾਡੇ ਹੇਅਰ ਸਾਡੇ ਵਾਲ ਸਾਡੇ ਬਾਪੂ ਵਾਂਗੂ ਹੋਣਗੇ ਸਾਡੀ ਮੰਮੀ ਵਾਂਗੂ ਹੋਣਗੇ ਸਾਡੀ ਦਾਦੀ ਵਾਂਗੂ ਸਾਡੇ ਵਾਲ ਹੋਣਗੇ ਸਾਡੀ ਅੱਖਾਂ ਦਾ ਝਾਕਾ ਮੇਰੇ ਪਿਓ ਵਾਂਗੂ ਹੋਊਗਾ ਇਹ ਨਿਰਧਾਰਤ ਕੌਣ ਕਰੂਗਾ ਇਹ ਸੇਮ ਕ੍ਰੋਮੋਸੋਮ ਜਿਹੜੇ ਆਟੋਸੋਮ ਜਿਹਨੂੰ ਕਹਿੰਦੇ ਆ ਜਿਹੜੇ ਆ 22 ਹੁੰਦੇ ਆ ਇਹ ਸਾਡੇ ਪਿਓ ਵਾਂਗੂ ਸਾਡੇ ਵਾਲ ਹੋਣਗੇ ਮੇਰੇ ਪਿਓ ਵਾਂਗੂ ਉੱਚਾ ਕੱਦ ਹੋਊਗਾ ਇਹ ਨਿਰਧਾਰਤ ਕੌਣ ਕਰੂਗਾ ਇਹ ਕਰੂਗਾ
ਤਾਂ ਇਸੇ ਕਰਕੇ ਹਾਈਟ ਕੌਣ ਨਿਰਧਾਰਤ ਕਰ ਰਿਹਾ ਹੈ, ਹੇਅਰ ਕੌਣ ਨਿਰਧਾਰਤ ਕਰ ਰਿਹਾ ਹੈ, ਉਹ ਤੁਹਾਡੀ ਆਈਸ ਦਾ ਸਟਾਈਲ ਕੌਣ ਨਿਰਧਾਰਤ ਕਰ ਰਿਹਾ ਹੈ, ਉਹ ਤੁਹਾਡੀ ਬਿਊਟੀ ਜਿਹੜੀ ਤੁਹਾਡੇ ਮਾਂ ਤੇ ਪਿਓ ਵਾਂਗੂ ਬੜੀ ਖੂਬਸੂਰਤ ਆ, ਇਹ ਨਿਰਧਾਰਤ ਕੌਣ ਕਰ ਰਿਹਾ ਹੈ? ਤਾਂ ਇਹ ਸਾਡਾ ਫਿਜ਼ੀਕਲ ਸਟ੍ਰਕਚਰ ਨਿਰਧਾਰਤ ਕਰ ਰਿਹਾ ਹੈ, ਇਹ ਲਿੰਗ ਨਿਰਧਾਰਤ ਕਰ ਰਿਹਾ ਹੈ। ਉਹ ਜੇ ਇਹਨਾਂ ਨੇ ਪੇਪਰ ਜ਼ਿਆਦਾ ਹੀ ਔਖਾ ਪੁੱਛ ਲਿਆ ਸਾਡੇ ਤੋਂ, ਜੇ ਸਾਡੇ ਤੋਂ ਇਹ ਚੀਜ਼ ਇਹਨਾਂ ਪੁੱਛ ਲਈ ਕਿਹੜੇ ਕ੍ਰੋਮੋਸੋਮ ਫਿਜ਼ੀਕਲ ਸਟ੍ਰਕਚਰ ਨਿਰਧਾਰਤ ਕਰਦੇ ਆ, ਤੁਸੀਂ ਕਹਿਣਾ ਆਟੋਸੋਮ, ਤੇ ਕਿਹੜਾ ਲਿੰਗ ਨਿਰਧਾਰਤ ਕਰਦਾ, ਤੁਸੀਂ ਕਹਿਣਾ ਸੈਕਸ ਕ੍ਰੋਮੋਸੋਮ। ਆਹੀ ਸੀ ਚੀਜ਼। ਤਾਂ ਇਸੇ ਕਰਕੇ ਮੈਂ ਵਾਰ ਵਾਰ ਕਹਿ ਰਿਹਾ, ਇਹ ਚੀਜ਼ਾਂ ਨੂੰ ਮੈਂ ਐਕਸਟੈਂਸ਼ਨ ਦੇ ਵਿੱਚ ਪੜ੍ਹਾਇਆ ਜਾ ਰਿਹਾ ਹੈ ਕਿ ਕਿਸੇ ਵੀ ਤਰੀਕੇ ਕਿਸੇ ਵੀ ਤਰ੍ਹਾਂ ਜਿਹੜਾ ਪੇਪਰ ਆ ਉਹ ਤੁਹਾਡਾ ਗਲਤ ਨਾ ਹੋਵੇ, ਕਿਸੇ ਵੀ ਤਰੀਕੇ ਤੁਸੀਂ ਕੁਛ ਕੋਈ ਗਲਤ ਨਾ ਕਰੋ। ਤਾਂ ਇੱਕ ਚੀਜ਼ ਫਿਰ ਆ ਗਈ, ਆ ਗਏ ਆਈਡੈਂਟੀਕਲ ਜਿਹੜੇ ਜੁੜਵੇ ਹੋ ਜਾਂਦੇ ਨੇ। ਹੁਣ ਮੈਂ ਇਹਨਾਂ ਤੇ ਜ਼ਿਆਦਾ ਹੁਣ ਚਰਚਾ ਨਹੀਂ ਕਰਨੀ, ਪਿੱਛੇ ਬੜੀ ਚਰਚਾ ਕਰ ਲਈ। ਤਾਂ ਜਿਹੜੇ ਜੁੜਵੇ ਹੁੰਦੇ ਨੇ, ਕਈ ਬੱਚੇ ਜੁੜਵੇ ਹੋ ਜਾਂਦੇ ਨੇ ਘਰ ਦੇ ਵਿੱਚ, ਆਪਾਂ ਕਹਿ ਦਈਦਾ ਤਾਂ ਭਾਈ ਜੁੜਵੇ ਨੇ। ਤਾਂ ਜੁੜਵੇ ਕਿੰਨੇ ਤਰ੍ਹਾਂ ਦੇ ਹੁੰਦੇ, ਚਲੋ ਜੁੜਵੇ ਕਿਵੇਂ ਕਿਵੇਂ ਹੁੰਦੇ ਨੇ ਤੇ ਕਿੰਨੇ ਤਰ੍ਹਾਂ ਦੇ ਹੁੰਦੇ ਨੇ, ਤਾਂ ਅਸੀਂ ਗੱਲ ਕਰੀਏ ਜੁੜਵੇ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਹੋ ਗਿਆ ਆਈਡੈਂਟੀਕਲ ਜੁੜਵਾ, ਇੱਕ ਹੋ ਗਿਆ ਫਰੈਟਰਨਲ, ਠੀਕ ਹੈ, ਫਰੈਟਰਨਲ ਟਵਿੰਸ। ਦੋ ਤਰ੍ਹਾਂ ਦੇ ਟਵਿੰਸ ਹੁੰਦੇ ਆ, ਦੋ ਤਰ੍ਹਾਂ ਦੇ ਜੁੜਵੇ ਹੁੰਦੇ ਆ, ਕਿਹੜੇ ਕਿਹੜੇ? ਫਰੈਟਰਨਲ ਤੇ ਆਈਡੈਂਟੀਕਲ। ਹੁਣ ਅਗਲੀ ਗੱਲ ਸੁਣੋ, ਆਹ ਵੇਖੋ, ਆ ਜਾ ਕੇ ਤੁਸੀਂ ਪਿੱਕ ਦੇਖੋ, ਤੁਹਾਡੇ ਸਾਹਮਣੇ ਪਿੱਕ ਦੱਸਣ ਨਜ਼ਰ ਆ ਰਹੀ ਕਿ ਨਹੀਂ ਆ ਰਹੀ, ਠੀਕ ਹੈ। ਤਾਂ ਆ ਤੁਹਾਡੇ ਸਾਹਮਣੇ ਪਿੱਕ ਨਜ਼ਰ ਆ ਗਈ, ਪਿੱਕ ਦੇ ਵਿੱਚ ਕੀ ਆ ਕਿ ਜਿਹੜੇ ਆਈਡੈਂਟੀਕਲ ਤੇ ਦੂਜੇ ਕਿਹੜੇ ਹੈਗੇ ਨੇ, ਦੂਜੇ ਹੈਗੇ ਨੇ ਫਰੈਟਰਨਲ। ਤਾਂ ਫਰੈਟਰਨਲ ਤੇ ਆਈਡੈਂਟੀਕਲ, ਜਿਹੜਾ ਆਈਡੈਂਟੀਕਲ ਹੁੰਦਾ ਇਹਦੇ ਵਿੱਚ ਇੱਕੋ ਸੰਪਰਮ ਹੁੰਦਾ, ਇੱਕੋ ਐਗ ਹੁੰਦਾ, ਤੇ ਫਰੈਟਰਨਲ ਦੇ ਵਿੱਚ ਕੀ ਆ, ਦੋ ਹੀ ਸੰਪਰਮ ਹੋਣਗੇ, ਦੋ ਹੀ ਐਗ ਹੋਣਗੇ। ਹੁਣ ਪੇਪਰ ਦੇ ਵਿੱਚ ਕੁਸ਼ਚਨ ਆ ਜਾਏ, ਆਈਡੈਂਟੀਕਲ ਟਵਿੰਸ ਕਿਹੜੇ ਹੁੰਦੇ ਨੇ ਜਿਹਦੇ ਵਿੱਚ ਇੱਕੋ ਹੀ ਸੰਪਰਮ ਹੋਵੇ, ਇੱਕ ਹੀ ਐਗ ਹੋਵੇ। ਜੇ ਫਰੈਟਰਨਲ ਪੁੱਛ ਲੈਣ ਤਾਂ ਉਹਦੇ ਵਿੱਚ ਦੋ ਹੀ ਸੰਪਰਮ ਹੋਣਗੇ, ਦੋ ਹੀ ਐਗ ਹੋਣਗੇ। ਹੁਣ ਇਹਦੇ ਵਿੱਚ ਕੀ ਆ, ਇਹਦੇ ਵਿੱਚ ਕੀ ਆ, ਇਹਦੇ ਵਿੱਚ ਸੇਮ ਲਿੰਗ ਹੋਊਗਾ। ਸੇਮ ਕੀ ਹੋਊਗਾ, ਲਿੰਗ ਹੋਊਗਾ। ਸੇਮ ਲਿੰਗ ਦਾ ਮਤਲਬ ਜੇ ਬੁਆਏ ਆ ਤਾਂ ਬੁਆਈ ਹੋਊਗਾ, ਜੇ ਗਰਲ ਹੋਇਆ ਤਾਂ ਦੋਵੇਂ ਗਰਲ ਹੋਣਗੀਆਂ, ਜੇ ਮੁੰਡੇ ਨੇ ਤਾਂ ਦੋਵੇਂ ਮੁੰਡੇ ਹੋਣਗੇ, ਜੇ ਕੁੜੀਆਂ ਤਾਂ ਦੋਵੇਂ ਕੁੜੀਆਂ ਹੀ ਹੋਣਗੀਆਂ। ਹੁਣ ਅਗਲੀ ਗੱਲ ਆ ਗਈ, ਉਹ ਸੇਮ ਹੀ ਹਾਈਟ ਫੇਸ ਸੇਮ ਹੋਊਗਾ, ਇਹ ਦੋਵਾਂ ਦੇ ਵਿੱਚ ਸੇਮ ਹੋਊਗਾ। ਕਿਹਦੇ ਵਿੱਚ? ਆਈਡੈਂਟੀਕਲ ਦੇ ਵਿੱਚ। ਇਹਦੇ ਵਿੱਚ ਸੰਪਰਮ ਵੀ ਇੱਕ ਹੋਊਗਾ, ਐਗ ਵੀ ਇੱਕ ਹੋਊਗਾ। ਹੁਣ ਜਿਹੜਾ ਫਰੈਟਰਨਲ ਟਵਿੰਸ ਨੇ, ਇਹਦੇ ਵਿੱਚ ਕੀ ਆ, ਸੰਪਰਮ ਵੀ ਦੋ ਨੇ, ਐਗ ਵੀ ਦੋ ਨੇ, ਤੇ ਇਹ ਇਹਨਾਂ ਦੇ ਅਸੀਂ ਗੱਲ ਕਰੀਏ ਇਹ ਲਿੰਗ ਆ, ਲਿੰਗ ਕੀ ਹੋ ਸਕਦੇ ਨੇ, ਔਰ ਲਿੰਗ ਸੇਮ ਵੀ ਹੋ ਸਕਦੇ ਨੇ, ਤੇ ਲਿੰਗ ਕੀ ਆ, ਔਡ ਵੀ ਹੋ ਸਕਦੇ ਨੇ, ਮੀਨਿੰਗ ਕਿ ਦੋਵੇਂ ਬੋਇਸ ਵੀ ਹੋ ਸਕਦੇ ਨੇ, ਦੋਵੇਂ ਗਰਲਸ ਵੀ ਹੋ ਸਕਦੀਆਂ ਨੇ, ਇੱਕ ਬੋਇਸ ਤੇ ਗਰਲ ਵੀ ਹੋ ਸਕਦਾ, ਤਿੰਨੇ ਆਪਸ਼ਨਾਂ ਬਣਦੀਆਂ ਇੱਥੇ। ਤੇ ਫੇਸ ਦੇ ਵਿੱਚ ਤੇ ਕੱਦ ਦੇ ਵਿੱਚ ਵੀ ਫਰਕ ਹੋ ਸਕਦਾ, ਉੱਚਾ ਨੀਵਾਂ, ਨੀਵਾਂ ਉੱਚਾ ਹੋ ਸਕਦਾ। ਇਹ ਅਸੀਂ ਸਮਝਿਆ ਜੁੜਵੇ ਭਰਾਵਾਂ ਨੂੰ। ਹੁਣ ਅਗਲੀ ਗੱਲ, 10 ਮਿੰਟ ਦੂਰੀ ਤੇ ਅਗਲੀ ਗੱਲ, ਠੀਕ ਹੈ, 2 ਮਿੰਟ ਪਲੱਸ ਨਾ ਦਿੰਦੇ। ਤਾਂ ਅਗਲੀ ਗੱਲ ਜਿਹੜੀ ਅਸੀਂ ਅੱਗੇ ਆ ਜਾਂਦੇ ਹਾਂ, ਹੁਣ ਅਸੀਂ ਸਮਝਣਾ ਐਨਵਾਇਰਮੈਂਟ, ਕਿ ਐਨਵਾਇਰਮੈਂਟ ਕੀ ਹੈ। ਤਾਂ ਇਸ ਤੋਂ ਬਾਅਦ ਜਿਹੜੀ ਅਸੀਂ ਪਿੱਛੇ ਜੀਨਸ ਨੂੰ ਸਮਝ ਕੇ ਆਏ, ਜੀਨਸ ਨੂੰ ਸਮਝਣ ਤੋਂ ਬਾਅਦ ਜਿਹੜੀ ਅਗਲੀ ਚੀਜ਼ ਅਸੀਂ ਹੁਣ ਸਮਝਣੀ ਆ, ਵਾਤਾਵਰਨ। ਜਦੋਂ ਅਸੀਂ ਪੈਦਾ ਹੋ ਜਾਂਦੇ ਹਾਂ, ਜਦੋਂ ਅਸੀਂ ਪੈਦਾ ਹੋ ਗਏ, ਸਾਡੇ ਵਿੱਚ ਜਿਹੜਾ ਜੀਨਸ ਹੈ ਉਹ ਆ ਜਾਂਦਾ ਹੈ। ਫਿਰ ਪੈਦਾ ਹੋਣ ਤੋਂ ਬਾਅਦ ਅਸੀਂ ਇੱਕ ਇਨਵਾਇਰਮੈਂਟ ਦੇਣਾ ਹੁੰਦਾ, ਤੇ ਇਨਵਾਇਰਮੈਂਟ ਦੇਣ ਦੇ ਨਾਲ ਹੀ, ਮੰਨ ਲਓ ਜਿਵੇਂ ਇੱਕ ਗੱਲ ਕਰੀ ਦੀ ਅਸੀਂ ਕਿ ਤੁਸੀਂ ਕਿਸੇ ਬੱਚੇ ਨੂੰ ਚੰਗਾ ਇਨਵਾਇਰਮੈਂਟ ਕਿਹੋ ਜਿਹਾ ਵਾਤਾਵਰਨ ਦੇ ਵਿੱਚ, ਕਹਿੰਦੇ ਨਾ ਅਸੀਂ ਕਿਹੋ ਜਿਹੇ ਮਾਹੌਲ ਦੇ ਵਿੱਚ ਰਹਾਂਗੇ ਅਸੀਂ ਉਹੋ ਜਿਹੇ ਬਣਾਂਗੇ। ਅਸੀਂ ਇਹ ਗੱਲ ਕਹੀ ਕਿ ਜਿਵੇਂ ਦੇ ਸਾਡੇ ਮਾਂ ਪਿਓ ਸੀ, ਜਿਵੇਂ ਦੇ ਸਾਡੀ ਹੈਰੀਡਿਟੀ ਸੀ, ਅਸੀਂ ਉਵੇਂ ਦੇ ਬਣੇ, ਇਹ ਵੀ ਗੱਲ ਸੱਚ ਆ। ਪਰ ਅਸੀਂ ਕਿਹੋ ਜਿਹੇ ਮਾਹੌਲ 'ਚ ਰਹਾਂਗੇ ਉਹੋ ਜਿਹੇ ਬਣੇ, ਇਹ ਵੀ ਗੱਲ ਸੱਚ ਆ, ਠੀਕ ਹੈ। ਤਾਂ ਅਗਲੀ ਚੀਜ਼ ਮੇਰੇ ਪਿਆਰੇ ਬੱਚਿਓ, ਇਸ ਟੌਪਿਕ ਦੇ ਵਿੱਚ ਅਸੀਂ ਹੈਰੀਡਿਟੀ ਨੂੰ ਸਮਝਿਆ, ਹੈਰੀਡਿਟੀ ਤੋਂ ਬਾਅਦ ਦੂਜਾ ਟੌਪਿਕ ਜਿਹੜਾ ਹੈਗਾ ਉਹ ਹੈਗਾ ਐਨਵਾਇਰਮੈਂਟ, ਤੇ ਐਨਵਾਇਰਮੈਂਟ ਨੂੰ ਅਸੀਂ ਅਗਲੀ ਕਲਾਸ ਦੇ ਵਿੱਚ ਸਮਝਾਂਗੇ। ਫਿਰ ਆਪਾਂ ਐਨਵਾਇਰਮੈਂਟ ਤੇ ਹੈਰੀਡਿਟੀ ਦੀ ਕੀ ਕਰਾਂਗੇ, ਐਨਵਾਇਰਮੈਂਟ ਤੇ ਹੈਰੀਡਿਟੀ ਦੇ ਵਿੱਚ ਅਸੀਂ ਕੰਪੈਰੀਜ਼ਨ ਕਰਾਂਗੇ। ਕੰਪੈਰੀਜ਼ਨ ਤੋਂ ਬਾਅਦ ਅਸੀਂ ਐਨਵਾਇਰਮੈਂਟ ਤੇ ਹੈਰੀਡਿਟੀ ਦੀ ਸਾਰਥਕਤਾ ਨੂੰ ਸਮਝਾਂਗੇ।
ਤੇ ਸਾਰਥਿਕਤਾ ਨੂੰ ਸਮਝਣ ਤੋਂ ਬਾਅਦ ਇਹਨੂੰ ਅਪਲਾਈ ਕਰਾਂਗੇ ਐਜੂਕੇਸ਼ਨ ਦੇ ਵਿੱਚ ਤੇ ਐਜੂਕੇਸ਼ਨ ਤੋਂ ਬਾਅਦ ਇਹਦੇ ਪ੍ਰਿੰਸੀਪਲ ਇਹਦੀ ਵੀਡੀਓ ਹਜੇ ਦੋ ਹੋਰ ਬਣ ਸਕਦੀਆਂ ਪਰ ਮੈਂ ਇਹ ਟੌਪਿਕ ਸਭ ਤੋਂ ਔਖਾ ਹੈ ਤੇ ਸਭ ਤੋਂ ਵੱਧ ਕੁਐਸਚਨ ਆਉਂਦੇ ਆ ਤਾਂ ਕਰਕੇ ਅਸੀਂ ਇਹਦੀਆਂ ਦੋ ਤੋਂ ਤਿੰਨ ਵੀਡੀਓ ਪੜਾਉਣ ਜਾ ਰਹੇ ਹਾਂ ਬਹੁਤ ਜਲਦੀ ਦੇ ਐਮਸੀਕਿਊਸ ਵੀ ਲੈ ਕੇ ਆਵਾਂਗੇ ਪੇਪਰ ਦੇ ਵਿੱਚ ਕੁਐਸਚਨ ਕਿਵੇਂ ਆਉਂਦੇ ਆ।